उत्थे गया तो मैं मैंने आता थोड़ा कमरा कि आह कमरा से डैस्क डैस्क मेरा डैस्क मैं डैस्क से बह गया था। तो जो मैं वेखे चार फिर तो मेरे कोई मेरे मित्र नहीं दिस मेरे अखा च उथरू हो गया। तो मैं अज भी मैं असं उत दातरी छड़ी भज के आए। मेरे पिता जी ने मैं याद है मझा प्यार दिता कट्टिया अभी फिर आए तो साढ़े पिंड साढ़ा पिंड तो सची मुची बहर खड़ा सा वो चले गया पाणू कह जो जैलदार से मुसलमान से गुलाम कौसो का ना से आख्या उस आख्या मैं थोड़ा कैंप छड़ के आवागा। वो फिर नाल उन्होंने आया घोड़ी से चढ़ के नाल दनाली बंदूक तो लैके जो आया तो राह च मुसलमान ने बड़ा बकाओ उन्होंने आख्या तू क्यों इन्होंने काफर लैके जाना पाया बड़ा लेकिन वो लैके अपड़ गया उ उन्होंने छड़ के और अफसोस की गल है जो वापस गया मुसलमानों ने उन्होंने मार दिता। अज मैं हरियाणा स्टेट के सरसा जिले के बजुर्गों मिल रहे हैं तो ये बजुर्ग ने इन्होंने पंजाब की वंड में पिंडे हंडाया 47 उजड़ के इस पास आए तो इन्हों गलबात करते हैं जी कि इन्हों का कि पिंड से किमें जिंदगी बसर कर रहे थे कि हालातों से इन्हों उजड़ना पिया घर परिवार खेत खूह स्कूलों दलां तो किमें दुबारा इतने आके ये बसे ये सारी गलबात असं इन्हों करा। बाबा जी सत श्रीकाल। सत श्रीकाल। की नाम जी अपना? अमरीक सिंह। ठीक है जी। इस वेले तुसी केड़े पिंड रह रहे हैं? एलमबाद हरियाणे दे विच हरियाणा स्टेट। आज तो 20 साल पहला मैं अमृतसर कलां च रहिंदा सां। अच्छा जी। अजकल उत्थे एलमबाद रह। अपना जन्म कित्थे होया सी? जन्म लालेपुर जिला गुजरांवाला। कित्थे सी पिंड? गुजरांवाले तो 13 मील मतलब 20 किलोमीटर करीबन साउथ वाले पास। ठीक है जी। ठीक है। केड़ी गोद का पिंड सगा जी? साडा पिंड आधा तो सी खतरिया का लालिया का जी तो आधा पिंड साडा हंजरावां का सी। साडे पिंड मुसलमान मालक कोई नहीं सी कमी सन मतलब कमियार सन या होर सन। ठीक है जी। अपने परिवार बारे दस दो बुजुर्गों के नाम दस दो। हाँ जी मेरे परदादा जी सन उन्हों का नाँ तो से जीवन सिंह चौधरी जीवन उदो चौधरी सन सिख नहीं सन बने। अच्छा। हाँ तो बाद मेरे दादा जी का नाँ है सरदार ईश्वर सिंह ते मेरे पिता जी का नाँ सरदार करतार सिंह। उन्होंने 1927 मैट्रिक पास की थी उत्थे। वाह जी वाह। वो थानेदार भर्ती हुए सन लेकिन ये मामा जी इन्हों के पिता जी संतर सिंह बहमी इन्हों रिश्ता हो गया इन्हों का तो वो फिर आए तो आखे करतार सिंह हूँ तू उन्हों नौकरी करेगा जेडे सतगुरु राम सिंह बहर लै गए ने साढ़े इन्हें शहीद कर दिते उन्होंने नौकरी कर मेरे पिता जी फिर नौकरी चले गया। ए एस आई भर्ती हुए सन उदो दो ही मुंडे जटा सन जिन्हें मैट्रिक की जिले गुजरांवाले दूजे सन संत प्रकाश सिंह जेडे कंबाइंड पंजाब दे आई जी हो के वो सानू मिलन भी एक बार गए सन जेडे अलावलपुर बैठे सी जलंधर जिले च। हाँ जलंधर जिले च रहना जी अलावलपुर? नहीं लालेपुर पिंड। नहीं नहीं संत प्रकाश सिंह का पिंड केड़ा सीगा जी? उन्हें मैं नहीं पता वो वो जलंधर जिले च अलावलपुर पिंड है जी उन्हों का। वो पाकिस्तान ने सानू मिलना आया सन लालेपुर। ये जलियाँवाला बाग उन्हों का सीगा जी जिहड़ा जलियाँवाला बाग ना जी। हाँ वो पिछों मालपुर दे सी फिर जल्ले जमीन पई मतलब रणजीत सिंह उन्हां दे वेले उन्हां दे बजुर्गों नू फिर उन्हें अलावलपुर मतलब उन्होंने बिठाया। हाँ वो संत प्रकाश सिंह सी। मेरे पिता जी कहन लगे मैं वे तू उदों जे लगा रहिंदो ते मेरे जिड्डा अफसर बनना सी मेरे पिता जी आखन लगे मैं कहड़ा घट अफसर हाँ जी। ए तो पहला एक होर भी गल है सुनाओ जी। मेरे दादा जी के भरा सन फौज सन 1914 दे विच जंग सन जदों जंग खत्म हो गई उन्होंने रिलीव करता उन्होंने 2 मरबे जमीन उन्होंने दिती अंग्रेजों ने लैलपुर जिले च। मेरे जेडे दादा जी के भरा सन उन्होंने बच्चे घरों वो सारे
ਉਹ ਜਿਹੜੀ ਬਿਮਾਰੀ ਪਈ ਸੀ ਨਾ ਤਾਉਣ ਦੀ ਬਿਮਾਰੀ ਉਹਦੇ 'ਚ ਗੁਜ਼ਰ ਗਏ ਸਾਂ। ਉਹ ਫਿਰ ਸਾਡੇ ਨਾਲ ਹੀ ਰਹੇ ਨੇ ਮੇਰੇ ਦਾਦਾ ਜੀ ਦੇ ਨਾਲ। ਉਹ ਸ਼੍ਰੀ ਭੈਣ ਸਾਹਿਬ ਉਹ ਪੈਦਲ ਆਉਂਦੇ ਹੁੰਦੇ ਸਨ ਹਰ ਸਾਲ ਉੱਥੋਂ ਜੀ ਉੱਥੋਂ, ਅਤੇ ਉਹ ਇੱਥੇ ਆਏ ਸਨ ਅਤੇ ਸਤਿਗੁਰੂ ਹਰਿ ਸਿੰਘ ਦੇ ਕੋਲ ਅੰਗਰੇਜ਼ ਆਇਆ ਸੀ ਜਦੋਂ ਕਾਲ ਪੈ ਗਿਆ ਸੀ ਇੱਥੇ ਰਾਜਸਥਾਨ ਵਿੱਚ, ਅਤੇ ਉਹ ਉਹਨਾਂ ਨੂੰ ਅੰਗਰੇਜ਼ ਉਹਨਾਂ ਨੂੰ ਕਹਿ ਰਿਹਾ ਸੀ ਵੀ ਤੁਸੀਂ ਇੰਨਾ ਲੋਕਾਂ ਨੂੰ ਖਵਾ ਰਹੇ ਹੋ ਅਤੇ ਕੀ ਕਰੋਗੇ ਤੁਸੀਂ, ਮੈਂ ਤੁਹਾਨੂੰ ਉੱਥੇ ਲਾਲਪੁਰ ਵਿੱਚ ਮੁਰਬੇ ਦੇ ਅਸੀਂ ਮੁਰਬੇ ਦੇ ਦਿੰਦਾ। ਅਤੇ ਸਤਿਗੁਰੂ ਹਰਿ ਸਿੰਘ ਨੇ ਆਖਿਆ ਸੀ ਕਿ ਤੂੰ ਦੇਣੇ ਨੇ ਤਾਂ ਮੈਨੂੰ ਇੰਗਲੈਂਡ ਦੇ, ਇੱਥੇ ਇੱਥੋਂ ਕੌਣ ਹੋਣਾ ਤੂੰ ਮੈਨੂੰ ਕੁਛ ਦੇਣ ਵਾਲਾ, ਇਹ ਤਾਂ ਸਾਡੀ ਜ਼ਮੀਨ ਹੈ। ਹਾਂ ਸਾਡੀ ਜ਼ਮੀਨ ਹੈ। ਮੇਰੇ ਦਾਦਾ ਜੀ ਉਸ ਵੇਲੇ ਕੋਲ ਖੜ੍ਹੇ ਸਨ। ਅੱਛਾ ਵਾਹ, ਇਹ ਗੱਲ ਦੇ ਗਵਾਹ ਆ। ਹਾਂ ਉਹ ਪਿੰਡ ਗਏ ਨਾ ਅਤੇ ਮੇਰੇ ਦਾਦਾ ਜਿਹੜੇ ਸੱਕੇ ਦਾਦਾ ਜੀ ਸਨ ਬਾਪੂ ਈਸ਼ਰ ਸਿੰਘ ਜੀ, ਉਹ ਆਖਣ ਲੱਗੇ ਭਰਾ ਚੱਲੀਏ, ਉਹ ਪੈਲੀ ਸੰਭਾਲੀਏ, ਉਹ ਮਾਮਲਾ ਦਿੱਤਾ। ਉਹ ਆਖਣ ਲੱਗੇ ਆਪਾਂ ਨਹੀਂ ਜਾਣਾ, ਤਾਂ ਵੀ ਉਹ ਮੇਰੇ ਦਾਦਾ ਜੀ ਦਾ ਅੱਧਾ ਨਾਂ ਸਾਦੇ ਸਨ ਈਸ਼ਰਾ, ਮੈਂ ਨਹੀਂ ਜਾਣਾ ਉੱਥੇ। ਉਹ ਕਿਉਂ ਬਈ ਨਹੀਂ ਜਾਣਾ, ਬਸ ਅਸਾਂ ਅੰਗਰੇਜ਼ਾਂ ਦੀ ਕੋਈ ਚੀਜ਼ ਲੈਣੀ ਹੀ ਨਹੀਂ, ਉਹ ਛੱਡ ਦਿੱਤੀ। ਜਿਵੇਂ 4 ਸਾਲ ਸਾਨੂੰ ਵਰੰਟ ਆਉਂਦੇ ਰਹੇ, ਮੇਰੇ ਦਾਦਾ ਜੀ ਮੈਨੂੰ ਦੱਸਦੇ ਨੇ ਇਸ ਤਰ੍ਹਾਂ, ਮੈਨੂੰ ਨਹੀਂ ਪਤਾ। ਅਤੇ ਉਹ ਦੋ ਮੁਰੱਬੇ ਛੱਡ ਦਿੱਤੇ ਨਹੀਂ। ਉਦੋਂ ਬਾਅਦ ਇੱਕ ਹੋਰ ਗੱਲ ਸਾਡੀ, ਸਾਨੂੰ ਮਤਲਬ ਨਹੀਂ, ਮੈਂ ਜਦੋਂ ਗੁਜਰਾਂਵਾਲਾ ਪੜ੍ਹਦਾ ਸਾਂ ਉਦੋਂ ਸਾਡੀ ਮੇਰੀ 10ਵੀਂ 9ਵੀਂ ਦੇ ਵਿੱਚ ਵਜ਼ੀਫਾ ਲੱਗਾ, ਜ਼ਮੀਨਦਾਰ ਜਿਹੜੇ ਜੱਟ ਸਨ ਇਹਨਾਂ ਦੇ ਬੱਚਿਆਂ ਜਿਹੜੇ ਪੜ੍ਹਦੇ ਸਨ ਉਹਨਾਂ ਨੂੰ 35 ਰੁਪਏ ਮਹੀਨਾ ਵਜ਼ੀਫਾ ਮਿਲਿਆ। ਉਦੋਂ 35 ਰੁਪਏ, ਉਦੋਂ 2 ਰੁਪਏ ਮਣ ਕਣਕ ਸੀ, ਜਦੋਂ 35 ਰੁਪਏ। ਮੈਨੂੰ ਮੇਰੇ ਹੈੱਡਮਾਸਟਰ ਨੇ ਨਜ਼ੀਰ ਦਾ ਪਰਮਾਤਮਾ ਉਹਨਾਂ ਨੂੰ ਬੇਸ਼ਤ ਮਹਿਸੂਸ ਕਰੇ, ਉਹ ਮੈਨੂੰ ਆਖਣ ਲੱਗੇ ਵੀ ਤੂੰ ਆਪਣਾ ਨਾਂ ਲਿਖਾ। ਮੈਂ ਨਾਂ ਤਾਂ ਲਿਖਾ ਤਾ, ਮੈਂ ਘਰੋਂ ਪੁੱਛਾ ਵਾਂ। ਮੈਂ ਕਰ ਗਿਆ ਅਤੇ ਮੈਂ ਆਪਣੀ ਮਾਤਾ ਜੀ ਨੂੰ, ਇਹਨਾਂ ਦੀ ਭੂਆ ਜੀ ਸਨ ਜਿਹੜੇ, ਇਹਨਾਂ ਨੂੰ ਪੁੱਛਿਆ ਮੈਂ ਹੈ ਇਸ ਤਰ੍ਹਾਂ ਮੇਰੇ ਵਜ਼ੀਫਾ ਆਇਆ ਅਤੇ ਮੈਂ ਕਿਵੇਂ ਕਰਾਂ। ਉਹ ਕੁਦਰਤੀ ਇਹਨਾਂ ਦੇ ਦਾਦਾ ਜੀ ਗੁਰਭੇਜ ਸਿੰਘ ਦੇ, ਤਰਨ ਸਿੰਘ ਵਹਿਮੀ ਵੀ ਉਹ ਦਿਨ ਆਏ ਸਨ। ਉਹ ਆਖਣ ਲੱਗੇ ਆਪਣੇ ਮਾਮਾ ਜੀ ਨੂੰ ਪੁੱਛ ਲੈ। ਮਾਮਾ ਜੀ ਨੂੰ ਪੁੱਛਿਆ ਤਾਂ ਮਾਮਾ ਜੀ ਅੰਦਰ ਨਾ ਪੁੱਤਰ ਨਾ ਅਸਾਂ ਅੰਗਰੇਜ਼ਾਂ ਦੀ ਕੋਈ ਚੀਜ਼ ਨਹੀਂ ਲੈਣੀ। ਵਾਹ ਜੀ ਵਾਹ। ਮੈਂ ਜਾ ਕੇ ਇਹਨਾਂ ਦੇ, ਮੈਂ ਜਾ ਕੇ ਹੈੱਡਮਾਸਟਰ ਆਖ ਮਾਇਆ ਜੀ, ਉਹ ਆਉਂਦਾ ਤੇਰੀ ਤੁਹਾਡੀ ਮੱਤ ਮਾਰੀ ਜੱਟਾਂ ਦੀ, ਤੁਹਾਡੀ ਕਾਇਮ ਨਹੀਂ ਹੁੰਦੀ। 35 ਰੁਪਏ ਤੈਨੂੰ ਮਹੀਨੇ ਦੇ ਮਿਲਦੇ ਨੇ ਪੈ, ਅਤੇ ਤੁਸੀਂ ਕਿਉਂ? ਮੈਂ ਕਿਹਾ ਨਹੀਂ। ਉਹਨੇ ਮੈਨੂੰ ਧੱਕੇ ਨਾਲ ਲਾਈਨ 'ਚ ਖੜ੍ਹਾ ਕਰ ਦਿੱਤਾ। ਜਦੋਂ ਅੰਗਰੇਜ਼ ਆਇਆ ਨਾ ਚੈੱਕ ਸਾਡੀ ਕਰਨ ਵਾਸਤੇ ਅਫਸਰ, ਅਤੇ ਮੈਂ ਜਾ ਕੇ ਅਤੇ ਮੈਨੂੰ, ਮੈਂ ਜਦੋਂ ਆਇਆ ਮੈਂ ਇਸੇ ਲਿਬਾਸ 'ਚ ਸਾਂ, ਮੈਨੂੰ ਉੱਪਰ ਦੇਖ ਕੇ ਕਹਿੰਦਾ ਆਪ ਕੂਕਾ ਹੋ? ਹਾਂ ਮੈਂ ਕੂਕਾ ਹੋ। ਕੂਕਾ ਕੋਲ ਨਹੀਂ, ਵਜ਼ੀਫਾ ਨਹੀਂ ਮਿਲੇਗਾ। ਮੈਂ ਛਾਲ ਮਾਰ ਕੇ ਬਾਹਰ ਆ ਗਿਆ। ਮੈਂ ਸ਼ੁਕਰੀਆ, ਬਚਾ ਹੋਇਆ ਹੈ। ਇੱਕ ਹੋਰ ਤੁਹਾਨੂੰ ਦੱਸਾਂ, ਮੈਂ ਸਰਕਾਰੀ ਸਕੂਲ 'ਚ ਪੜ੍ਹਦਾ ਹਾਂ। ਮੇਰੇ ਮਾਮਾ ਜੀ ਅਤੇ ਨਾਲ 5-4 ਹੋਰ ਸਨ, ਇਹ ਸਾਈਕਲਾਂ 'ਤੇ ਚੜ੍ਹ ਕੇ ਪਿੰਡੋਂ ਪਿੰਡ ਜਾਂਦੇ ਸਨ ਵੀ ਜਿਨ੍ਹਾਂ ਦੇ ਬੱਚੇ ਨਾਮਧਾਰੀਆਂ ਦੇ ਸਰਕਾਰੀ ਸਕੂਲ ਪੜ੍ਹਦੇ ਨੇ ਉਹਨਾਂ ਨੂੰ ਰਟਾਓ। ਇਹ ਸਾਡੇ ਪਿੰਡ ਗਏ ਅਤੇ ਪਹਿਲਾਂ ਸਾਡੇ ਪਿੰਡ ਹੀ ਗਏ ਅਤੇ ਆਖਣਗੇ ਵੀ ਆਪਣੀ ਭੈਣ ਨੂੰ, ਮੇਰੀ ਮਾਤਾ ਜੀ ਨੂੰ ਆਖਣਗੇ ਵੀ ਤੁਸੀਂ ਮੁੰਡਾ ਪਾਇਆ? ਮੇਰੇ ਪਿਤਾ ਜੀ ਕਿਤੇ ਬਾਹਰ ਗਏ ਸਨ, ਤਾਂ ਕਹਿਣ ਲੱਗਾ ਵੀ ਪਾਇਆ ਤਾਂ ਹੈ, ਫਿਰ ਹਟਾ ਲਿਓ। ਸਤਿਗੁਰਾਂ ਦਾ ਹੁਕਮ ਹੈ ਵੀ ਸਰਕਾਰੀ ਸਕੂਲਾਂ 'ਚ ਨਹੀਂ ਪਾਉਣਾ। ਉਹ ਕੋਲ ਇੱਕ ਬੈਠਾ ਹੋਇਆ ਸੀ ਆਪਣੇ ਸਾਡੇ ਪਿੰਡ ਦਾ, ਉਹਨਾਂ ਕਰਜਾਵਤਾ ਜਿਸ 'ਚ ਉਹ ਆਇਆ ਸੀ, ਪਾਲਾ ਸਿੰਘ ਦਾ ਪੁੱਤਰ ਗੁਰਭੇਜ ਸਿੰਘ, ਉਹ ਪਾਲਾ ਸਿੰਘ ਦਾ ਪਿਤਾ। ਉਹ ਆਖਣਾ ਰਹਿਣ ਦਿਓ, ਕਿਤੇ ਸਾਡੇ ਕੰਮ ਆਵੇਗਾ, ਰਹਿਣ ਦਿਓ ਇਹਨੂੰ। ਉਹ ਮੈਨੂੰ ਤਾਂ ਛੱਡ ਗਏ, ਹੋਰ ਇਲਾਕੇ ਦੇ ਉਹਨਾਂ ਸਾਰੇ ਜਿੰਨੇ ਜੱਟਾਂ ਦੇ ਮੁੰਡੇ ਸਨ ਅਟਾਲ, ਅਤੇ ਮਤਲਬ ਉਦੋਂ ਸਾਡੀ ਇਹ ਲਹਿਰ ਸੀ। ਵਾਹ ਜੀ ਵਾਹ। ਅਤੇ ਜਿਹੜਾ ਤੁਹਾਡਾ ਪਿੰਡ ਸੀਗਾ ਜੀ, ਹਾਂ, ਉਸ ਪਿੰਡ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਉਹਦੇ ਵਿੱਚ ਮੁਸਲਮਾਨ ਵੀ ਰਹਿੰਦੇ ਸੀਗੇ? ਹਾਂ ਮੁਸਲਮਾਨ ਸੀ ਸਾਡੇ ਮੋਚੀ, ਮਤਲਬ ਕੁਮਾਰ ਕੰਬੀ ਸਨ ਮਾਲਕ, ਸਾਡੇ ਪਿੰਡ ਕੋਈ ਨਹੀਂ ਸੀ। ਨਾਮ ਯਾਦ ਹੈ ਤੁਹਾਨੂੰ ਉਹਨਾਂ ਦੇ? ਹਾਂ ਦੱਸੋ ਥੋੜ੍ਹੇ ਜਿਹੇ ਨਾਮ ਦੱਸ ਦਿਉ ਉਹਨਾਂ ਦੇ। ਨਾਂ ਇੱਕ ਤਾਂ ਹੈਗਾ ਸੀ ਗੁਲਾਮ ਅਹਿਮਦ, ਇੱਕ ਬਖਸ਼ ਅੱਲਾ ਬਖਸ਼ ਜੁੱਤੀਆਂ ਕੱਢਦਾ, ਅਤੇ ਇਸ ਤਰ੍ਹਾਂ ਦੇ ਸਮਝੋ। ਤੁਹਾਡੇ ਖਾਨਦਾਨੀ ਸੀ ਕੋਈ ਮੁਸਲਮਾਨਾਂ 'ਚ? ਮੇਰੇ ਆਉਂਦਾ, ਮੇਰਾ ਮੈਂ ਹੁਣ ਪਾਕਿਸਤਾਨ ਜਾ ਕੇ ਮਿਲ ਕੇ ਆਇਆ ਸਾਂ। ਉਹ ਨਾਲ ਦਾ ਪਿੰਡ ਸੀ ਕਿਲਾ ਬਵਾਠ, ਗੁਲਾਮ ਕਾਦਰ ਸੀ ਉਹਦਾ ਨਾਮ, ਮੇਰਾ ਕਲਾਸ ਫੈਲੋ ਸੀ।
अच्छा जी, चलो तुहाडी पढ़ाई की भी गल आपां कर लईए, प्राइमरी तुसीं कित्थों कीती सी? प्राइमरी लालेपुर साढ़े फोर। उस्ताद किहड़े सी उदों? उस्ताद एक ते रामचंद्र राम सरन सन, परमात्मा उन्होंने बहुत वधिया बंदा सन। उन्हें पहले दिन मैं गया ना तो मैं उदों आप फटिया भी नहीं सन, मैं पहले दिन रेत बिछा के तो मैं अल्फ लिख के दिता। मैं आ दिन तू आ लिखी जा, मैं सारा दिन वो लिखी गया। मैं घर गया, मेरी माता लाभ कौर मेरी माता जी का नाम से, तो उन्होंने पूछा भी सुना पढ़ के आ गए की पढ़िया जी? मैं मैंने तो वो आ डंडा जहा पा के दिता, सारा दिन मैं ही पाँगा। सारा दिन डंडा ही पाया। मैं अल्फ वो आते ने फिर माता मेरे माता जी आते ने अल्फ तेन पढ़ दिता से। मैं हाँ अल्फ ते अल्फ अल्लाह नूर पाया कुदरत के सब गुरबाणी च आया, तू तो सब कुछ पढ़ गया। मैं इस तरह मेरा उन्होंने मन बंदा आया। फिर ना जो पढ़ते थे वो बच्चों ने ना याद आ प्राइमरी से? प्राइमरी नहीं याद। ठीक है, उस तो बाद चल गए गुजरांवाले? नहीं, उस तो बाद मैं मट्टू भाई के नाल ही पिंड सी, उत्थे लोअर मिडल स्कूल से, लोअर मिडल छेवीं तक, प्राइमरी चौथी तक उत्थे की, फिर छेवीं उत्थे की, छेवीं करके मैं फिर उदू बाद नौशहरा विरकां साढ़े कोल कस्बा से। हाँ जी, विरकां दा अग साढ़े पिंड तो अगे विरकां दा शुरू हो जाता पिंड, मत्ता विरकां वदो रुत्तां से सारे बब्बर ते ओ। फिर मैं की गल कर रहा गल नहीं तुम कर रहे थे प्राइमरी तो बाद जी पढ़ाई की? हाँ, फिर मैं लोअर मिडल तो बाद उत्थे मिडल स्कूल से, फिर मिडल मैं उत्थे की नौशहरा विरकां, उदू बाद फिर मैं गुजरांवाले। तो नौशहरा विरकां दा भी कोई किस्सा सुनाओ ना जी, कोई गलबात सुनाओ उत्थे दी, कोई टीचर दे नाम दस दो। वो साडा हेडमास्टर सी साडा मोहम्मद दीन सी उन्हां दा नाम, अंग्रेजी दे मास्टर सर ज्ञान सिंह हरी सन, बहुत वधिया बंदे सन। वो अजकल दे टीचरां नूं बाजारी टीचर नहीं सन, वो साडे नाल मोह करदे सन, अज तक याद आउंदे ने। फिर तुसीं चल गए गुजरांवाले? हाँ जी, गुजरांवाला शहर फिर तुसीं खूब घूम के देखे? हाँ, गुजरांवाला देखा, शेरां जिहड़ा सरदार मान सिंह महाराजा रणजीत सिंह दा उहदी समाधि सी उत्थे, ठीक है जी, बड़ा वड्डा बणिया सी उत्थे, जिहड़ा महाराजा रणजीत सिंह दा जिहड़ा रहण वाला सी ना ओह थां, ओह शेरां वाला गेट, शेरां वाला दरवाजा उहनूं कहिंदे सी, ओह वेख्या उस तरह सियाले शेर बणे सन, उहनूं भावें हटा दित्ते। ਉੱਥੇ ਤੁਸੀਂ ਦਸਵੀਂ ਪਾਸ ਕਰ ਲਈ ਸੀ? ਹਾਂ, ਦਸਵੀਂ ਦਾ ਇਮਤਿਹਾਨ ਦਿੱਤਾ ਸੀ ਇਹਨਾਂ ਨੂੰ। ਉੱਥੇ ਦੇ ਟੀਚਰ ਕਿਹੜੇ ਸੀਗੇ ਜੀ? ਹਾਂ, ਗੁਜਰਾਂਵਾਲੇ ਸਕੂਲ ਕਿਹੜਾ ਸੀ ਪਹਿਲਾਂ, ਸਕੂਲ ਦਾ ਨਾਂ ਦੱਸ ਦਿਓ। ਗੌਰਮੈਂਟ ਸਕੂਲ ਗੁਜਰਾਂਵਾਲਾ। ਟੀਚਰ ਕਿਹੜੇ ਸੀਗੇ, ਟੀਚਰਾਂ ਦੇ ਨਾਂ ਦੱਸ ਦਿਓ? ਟੀਚਰ ਮੁਨੀਰਉਦੀਨ ਸਾਡਾ ਹੈਡਮਾਸਟਰ ਸਾਹਿਬ ਸਨ, ਹੋਰ ਮੈਨੂੰ ਇੱਕ ਫਰੂਕੀ ਸਾਹਿਬ ਸਨ ਸਨ ਜਿਹੜੇ ਇੰਗਲਿਸ਼ ਪੜ੍ਹਾਉਂਦੇ ਹੁੰਦੇ ਸਨ, ਉਹਨਾਂ ਦੀ ਇੱਕ ਗੱਲ ਮੈਨੂੰ ਬੜੀ ਯਾਦ ਹੈ। ਸੁਣਾਓ ਜੀ, ਸੁਣਾਓ। ਆਉਂਦੇ ਸਰ ਉਹਨਾਂ ਸੋਟੀ ਨਾਲ, ਦੋ ਦੋ ਸੋਟੀਆਂ ਸਾਨੂੰ ਲਾ ਦੇਣੀ ਆਉਂਦੇ ਹੀ। ਹਾਂ, ਇੱਕ ਦਿਨ ਸਾਰਿਆਂ ਨੇ ਆਖਿਆ ਮਾਸਟਰ ਜੀ ਤੁਸੀਂ ਸਾਨੂੰ, ਅਸੀਂ ਤੁਹਾਡਾ ਕੰਮ ਵੀ ਪਹਿਲਾਂ ਕਰਕੇ ਆਉਂਦੇ ਹਾਂ ਤੁਹਾਡਾ ਸਾਰਿਆਂ, ਤੁਸੀਂ ਉਹ ਆਉਂਦੇ ਨੇ ਤੁਸੀਂ ਰੋਜ਼ ਕੰਮ ਕਰਾਵੋਗੇ ਤਾਂ ਮੈਂ ਤਾਂ ਇਹਦਾ ਮਤਲਬ ਤੁਹਾਨੂੰ ਮਾਰਾਂਗਾ ਹੀ ਨਾ। ਵਾਹ ਜੀ ਵਾਹ। ਅਤੇ ਇਸ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਮਾਫ਼ੀ ਮੰਗੀ ਉਹਨਾਂ ਜਾਣ ਦੇ, ਫਿਰ ਉਂਝ ਬੜੇ ਮਿਹਰਬਾਨ ਸਨ ਵੈਸੇ ਗੱਲਬਾਤ ਫਾਰੂਕੀ ਸਾਹਿਬ। ਜਿਹੜੇ ਤੁਹਾਡੇ ਨਾਲ ਪੜ੍ਹਦੇ ਸੀ ਗੁਜਰਾਂਵਾਲੇ? ਹਾਂ, ਮੁਸਲਮਾਨ ਹਿੰਦੂ ਸਿੱਖ ਸਾਰੇ ਹੋਣੇ? ਹਾਂ, ਮੇਰੇ ਨਾਲ ਇੱਧਰ ਮੇਰੇ ਸਿੱਖ ਸੀ ਅਨੋਖ ਸਿੰਘ, ਉਹਦਾ ਉਹ ਘਰਦਿਆਂ ਦਾ ਇਕੱਲਾ ਪੁੱਤਰ ਸੀ, ਔਰ ਉਹਦੇ ਨਾਲ 10 ਮਰਬੇ ਜ਼ਮੀਨ ਸੀ, ਅਤੇ ਉਹਦੇ ਸ਼ਰੀਕ ਉਹਨੂੰ ਮਾਰਨਾ ਚਾਹੁੰਦੇ ਸਨ, ਅਤੇ ਉਹਦੀ ਮਾਂ ਸੀ ਜਿਹੜੀ ਉਹਨੇ ਸਕੂਲ 'ਚ ਦਾਖਲੇ, ਪੜ੍ਹਦਾ ਉਹ ਕੋਈ ਨਹੀਂ ਸੀ, ਇਸ ਤਰ੍ਹਾਂ ਹੀ ਮੇਰੇ ਨਾਲ ਸੁਣਦੇ ਸਨ। ਅਤੇ ਇੱਧਰ ਮੇਰੇ ਸਾਹਮਣੇ ਨਾਲ ਸੀ ਡੈਸਕ 'ਤੇ ਬਸ਼ੀਰ ਅਹਿਮਦ, ਜਦੋਂ ਮੈਂ ਪਾਕਿਸਤਾਨ ਗਿਆ ਮੈਨੂੰ ਮੈਂ ਉਹ ਸਕੂਲ ਚਲਾ ਗਿਆ ਨਾ, ਸਕੂਲ ਮੈਨੂੰ ਲੈ ਗਿਆ ਪ੍ਰਿੰਸੀਪਲ, ਉੱਥੇ ਗਿਆ ਅਤੇ ਉਹ ਮੈਨੂੰ ਕਹਿੰਦਾ ਤੁਹਾਡਾ ਕਮਰਾ ਕਿਹੜਾ? ਮੈਂ ਆਹ ਕਮਰਾ ਸੀ ਡੈਸਕ, ਜਿਹੜਾ ਸੀ ਡੈਸਕ ਮੇਰਾ ਡੈਸਕ, ਮੈਂ ਡੈਸਕ 'ਤੇ ਬਹਿ ਗਿਆ ਜਾ। ਤੋ ਜਦੋਂ ਮੈਂ ਵੇਖਿਆ ਚਾਰ ਚੁਫੇਰੇ ਤਾਂ ਮੇਰੇ ਕੋਈ ਮੇਰੇ ਮਿੱਤਰ ਨਹੀਂ ਦਿਸਿਆ, ਮੇਰੀਆਂ ਅੱਖਾਂ 'ਚੋਂ ਉੱਥਰੂ ਆਉਣ ਗਿਆ, ਅਤੇ ਮੈਂ ਅੱਜ ਵੀ ਮੈਂ ਹੋ ਗਿਆ ਇਸ ਤਰ੍ਹਾਂ। ਅਤੇ ਉਹ ਸਮਝ ਵੀ ਉਹ ਸਕੂਲ ਹੀ ਦਾ ਪਿਛੋਕੜ ਇੱਕ ਮੈਂ ਤੁਹਾਨੂੰ ਦੱਸਣਾ, ਇਹ ਸਕੂਲ 200 ਸਾਲ ਪੁਰਾਣਾ ਸੀ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਬਣਿਆ ਸੀ, ਇਹ ਸਰਦਾਰ ਮਾਨ ਸਿੰਘ ਦੇ ਨਾਂ ਦਾ ਸਕੂਲ ਸੀ। ਵਾਹ ਜੀ ਵਾਹ।
ਉਹਦੇ ਵਿੱਚ ਇਹ ਮੈਨੂੰ ਪਤਾ ਬਾਅਦ ਵਿੱਚ ਗਿਆ ਲੱਗਾ ਉਦੋਂ ਨਹੀਂ ਸੀ ਮੈਨੂੰ ਪਤਾ ਜਾ ਤੋਂ ਉੱਥੋਂ ਪ੍ਰਿੰਸੀਪਲ ਸੀ ਜੱਜ ਸਾਹਿਬ ਹੋਣ ਜਿਹੜਾ ਸੀ ਉਹ ਉਹਨੇ ਮੈਨੂੰ ਦੱਸ ਉਹ ਬੋਰਡ ਵੀ ਲੱਗਾ ਹੋਇਆ ਸੀ ਉਹ ਮੈਂ ਫੋਟੋ ਵੀ ਲੈਂਦੀ ਮੇਰੇ ਘਰ ਪਏ ਆ ਅਤੇ ਠੀਕ ਇਹ ਬਸ਼ੀਰ ਹੋਣੀ ਕਿਹੜੇ ਪਿੰਡ ਦੇ ਸੀਗੇ ਬਸ਼ੀਰ ਮਾੜੀ ਠਾਕਰਾਂ ਦਾ ਪਿੰਡ ਸੀ ਠੀਕ ਅਤੇ ਅਨੂਕ ਸਿੰਘ ਹੋਣੀ ਹਾਂਜੀ ਜਿਹੜੇ ਦੂਜੇ ਦੋਸਤ ਸੀ ਸਿੱਖ ਇਹ ਸਿੱਖ ਸੀ ਉਹਨੂੰ ਉਹ ਕੜਿਆਲ ਦਾ ਸੀ ਕੜਿਆਲ ਉਹ ਪਿੰਡ ਸੀ ਜਿਹੜਾ ਜਿਨ੍ਹਾਂ ਨੇ ਅੰਗਰੇਜ਼ ਨੂੰ ਮਾਮਲਾ ਦੇਣਾ ਬੰਦ ਕਰ ਦਿੱਤਾ ਸੀ ਤੋਪਾਂ ਨਾਲ ਉਹਨਾਂ ਕੜਿਆਲ ਨੂੰ ਉਡਾ ਦਿੱਤਾ ਸੀ ਫਿਰਕਾਂ ਦਾ ਪਿੰਡ ਸੀ ਉਹ ਅੱਛਾ ਮੁੜ ਕੇ ਕਦੀ ਜ਼ਿੰਦਗੀ 'ਚ ਅਨੂਕ ਸਿੰਘ ਹੁਣੀ ਮਿਲੇ ਹਾਂਜੀ ਮੁੜ ਕੇ ਮੁਲਾਕਾਤ ਹੋਈ ਨਹੀਂ ਲਓ ਜੀ ਮੈਂ ਗੁਲਾਮ ਕਾਦਰ ਨੂੰ ਜਾ ਕੇ ਮਿਲਿਆ ਵਾਂ ਪਤਾ ਨਹੀਂ ਕਿਹੜੇ ਸਾਹਮਣੇ ਉਹ ਗੱਲ ਕਰਦੇ ਹਾਂ ਜੀ ਇੱਕ ਤਾਂ ਕੜਿਆਲ ਪਿੰਡ ਦੇ ਸਰਦਾਰ ਅਨੂਕ ਸਿੰਘ ਵਿਰਕ ਹੁਣੀ ਜੇ ਕੋਈ ਵੀ ਉਹਨਾਂ ਦਾ ਰਿਸ਼ਤੇਦਾਰ ਵਾਕਫ ਹੋਵੇ ਉਹ ਜ਼ਰੂਰ ਆਪਣਾ ਸੁਨੇਹਾ ਛੱਡੇ ਹੁਣ ਮਿਲ ਜਾਣਗੇ ਜੀ ਉਹਨਾਂ ਦੀ ਫੈਮਿਲੀ ਜਾਂ ਉਹ ਮਿਲ ਜਾਣਗੇ ਹੁਣ ਕੀ ਪਤਾ ਹੀ ਨਹੀਂ ਮਿਲੇ ਕਿੱਧਰ ਗਏ ਕੜਿਆਲ ਸਾਡੇ ਤੋਂ ਦੂਰ ਸੀ ਅਸੀਂ ਚੂੜਕਾਣੇ ਕੈਂਪ 'ਚ ਆ ਗਏ ਸਾਂ ਉੱਥੇ ਕਿਸੇ ਨੂੰ ਸੁਰਤ ਹੀ ਨਹੀਂ ਸੀ ਵੀ ਕੀ ਕਿਸੇ ਨੂੰ ਕੋਈ ਮਿਲੀਏ ਕਿ ਪਿੱਛੇ ਕੋਈ ਹਾਂ ਜਦੋਂ ਫਿਰ ਪਾਕਿਸਤਾਨ ਬਣਿਆ ਉਦੋਂ ਦੱਸੋ ਕਿਵੇਂ ਪਿੰਡ ਛੱਡਿਆ ਜੀ ਜਦੋਂ ਮੈਂ ਪਿੰਡ ਛੱਡਿਆ ਮੈਂ ਅਤੇ ਮੇਰੇ ਪਿਤਾ ਜੀ ਸਾਡੇ ਪਿੰਡ ਦੇ ਪਿਛਲੇ ਪਾਸੇ ਪਿੰਡ ਸੀ ਮੁਰਾਲੀ ਵਾਲਾ ਜਿਹੜਾ ਸਵਾਮੀ ਰਾਮ ਤੀਰਥ ਦਾ ਜਨਮਦਿਨ ਸੀ ਜਨਮਸਥਾਨ ਹੈ ਠੀਕ ਹੈ ਜੀ ਉੱਥੋਂ ਦੇ ਲੋਕ ਰਾਤੀਂ ਉੱਥੋਂ ਹਮਲਾ ਕੀਤਾ ਉਹ ਗੁਜਰਾਂ ਵਾਲੇ ਸ਼ਹਿਰ ਦੇ ਨੇੜੇ ਸਨ ਉੱਥੇ ਰਾਤੀਂ ਗੁੰਡਿਆਂ ਨੇ ਹਮਲਾ ਕੀਤਾ ਅਤੇ ਉੱਥੋਂ ਵੱਡੇ ਕੱਟੇ ਲੋਕ ਸਾਡੇ ਕੋਲੋਂ ਸਾਡੀ ਸੜਕ ਤੋਂ ਟਾਂਗਿਆਂ 'ਤੇ ਇਸ ਤਰ੍ਹਾਂ ਜਾਣ ਡਏ ਸਨ ਅਸੀਂ ਡੰਗਰਾਂ ਵਾਸਤੇ ਪਸ਼ੂਆਂ ਵਾਸਤੇ ਪੱਠੇ ਫੜਦੇ ਦੋਵੇਂ ਮੈਂ ਅਤੇ ਮੇਰੇ ਪਿਤਾ ਜੀ ਅਤੇ ਉਹ ਸਾਡਾ ਨੌਕਰ ਸੀ ਜਿਹੜਾ ਈਸਾਈ ਅਨੈਤਾ ਉਹਦਾ ਨਾਂ ਸੀ ਅਨੈਤ ਉਹ ਆਇਆ ਆਉਂਦਾ ਤੁਸੀਂ ਪੱਠੇ ਵੱਢਣ ਤੁਹਾਡਾ ਪਿੰਡ 'ਤੇ ਸਾਰਾ ਨਿਕਲ ਕੇ ਬਾਹਰ ਬੈਠਾ ਬਾਹਰ ਖੜਾ ਅਸੀਂ ਉੱਥੇ ਹੀ ਦਾਤਰੀਆਂ ਛੱਡੀਆਂ ਭੱਜ ਕੇ ਆਏ ਮੇਰੇ ਪਿਤਾ ਜੀ ਨੇ ਮੈਨੂੰ ਯਾਦ ਹੈ ਮੱਝਾਂ ਨੂੰ ਪਿਆਰ ਦਿੱਤਾ ਕੱਟੀਆਂ ਨੂੰ ਅਤੇ ਅਸੀਂ ਫਿਰ ਆਏ ਅਤੇ ਸਾਡਾ ਪਿੰਡ ਤਾਂ ਸੱਚੀ ਮੁੱਚੀ ਬਾਹਰ ਖੜਾ ਸਾਰਾ ਅਸੀਂ ਘਰ ਗਏ ਮਾਤਾ ਸਾਡੀ ਨਾਰਾਜ਼ ਹੋਈ ਵੀ ਤੁਸੀਂ ਕਿੱਥੇ ਅਸੀਂ ਵੀ ਕੋਈ ਚੀਜ਼ ਨਹੀਂ ਚੁੱਕੀ ਇਸੇ ਤਰ੍ਹਾਂ ਚੁੱਕ ਕੇ ਤਾਂ ਉੱਥੋਂ ਅਸੀਂ ਫਿਰ ਉਹ ਸਾਰਿਆਂ ਨਾਲ ਰਲ ਕੇ ਅਤੇ ਸਾਡੇ ਪਿੰਡੋਂ 5 ਮੀਲ 'ਤੇ ਮਤਲਬ 8 ਕਿਲੋਮੀਟਰ ਨਸ਼ਹਿਰਾ ਫਿਰਕਾ ਸੀ ਉਹ ਤਾਂ ਸਾਡੇ ਰਿਸ਼ਤੇਦਾਰ ਸਨ ਉਹ ਅੱਜ ਕੱਲ੍ਹ ਇੱਥੇ ਆਪਣੇ ਸੰਤ ਨਗਰ ਬੈਠੇ ਨੇ ਉਹਨਾਂ ਦੇ ਘਰ ਅਸੀਂ ਆ ਗਏ ਸਾਨੂੰ ਲੋਕ ਮਖੌਲ ਕਰਨੇ ਨਾਮਧਾਰੀਏ ਡਰਾਕਲ ਨੇ ਡਰ ਕੇ ਆ ਗਏ ਨੇ ਇਸ ਤਰ੍ਹਾਂ ਚਲੋ ਅਸੀਂ ਚੁੱਪ ਕਰਕੇ ਅਸੀਂ ਘਰ ਰਾਤ ਰਹੇ ਅਤੇ ਸਵੇਰੇ ਉਹ ਵੀ ਸਾਡੇ ਨਾਲ ਨਸ਼ਹਿਰਾ ਫਿਰਕਾ ਨਸ਼ਹਿਰੇ ਫਿਰਕਾ ਵਾਲੇ ਵੀ ਤੁਰ ਪਏ ਫਿਰ ਅਸੀਂ ਫਿਰ ਤੁਰ ਕੇ ਉੱਥੋਂ ਮੱਤਾ ਸੀ ਪਿੰਡ ਉੱਥੇ ਉਹ ਵੀ ਫਿਰਕਾਂ ਦਾ ਪਿੰਡ ਸੀ ਅੱਗੋਂ ਬੱਦਰ ਉੱਤਰ ਸੀ ਅਤੇ ਉਹ ਅਸੀਂ ਫਿਰ ਤੁਰ ਕੇ ਮਤਲਬ ਉਦੋਂ ਐਸਾ ਮੌਕਾ ਸੀ ਮਰੀਤ ਕੇ ਇੱਕ ਪਿੰਡ ਸੀ ਮਰੀਤ ਕੇ ਫਿਰਕਾਂ ਦਾ ਪਿੰਡ ਸੀ ਉੱਥੇ ਇਹ ਜਿਹੜੇ ਸਨ ਤਰਨ ਸਿੰਘ ਵਹਿਮੀ ਜੀ ਮੇਰੇ ਮਾਮਾ ਜੀ ਉਹਨਾਂ ਦੀ ਭੂਆ ਵਿਆਹੀ ਸੀ ਉੱਥੇ ਅਸੀਂ ਉਹਨਾਂ ਦੇ ਘਰ ਦੇ ਕੋਲੋਂ ਲੰਘੇ ਅਤੇ ਉਹ ਉਹਨਾਂ ਵੇਖ ਲਿਆ ਸਾਨੂੰ ਲੇਕਿਨ ਮੂੰਹ ਪਰ ਕਰ ਲਿਆ ਸਮਾਂ ਹੈ ਅਸੀਂ ਫਿਰ ਉੱਥੋਂ 3 ਮੀਲ 'ਤੇ ਸੀ ਸੱਚਾ ਸੌਦਾ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸੱਚਾ ਆਪਣੇ ਸਾਧੂਆਂ ਨੂੰ ਖਵਾਇਆ ਸੀ ਨਾ ਉਸ ਵੇਲੇ ਕੌਣ ਕਿਹਨੂੰ ਪਛਾਣਦਾ ਸੀ ਨਾ ਜੀ ਨਾ ਉਹ ਉਸ ਵੇਲੇ ਦਾ ਇੱਕ ਵਾਕਿਆ ਹੋਰ ਮੈਂ ਤੁਹਾਨੂੰ ਸੁਣਾਵਾਂ ਸਾਡੇ ਪਿੰਡ ਇੱਕ ਕਾਫਲਾ ਛੋਟਾ ਜਿਹਾ ਗੁਰਭਜਨ ਸਿੰਘ ਮਾਨ ਸੀ ਗੁਜਰਾਂਵਾਲ ਦੇ ਕੋਲ ਬੜਾ ਵੱਡਾ ਜਗੀਰਦਾਰ ਇੱਕ ਤਾਂ ਮਨ ਵਾਲੇ ਸੀਗੇ ਮਨ ਵਾਲੇ ਨੇ ਇਹ ਸ਼ੇਰੇਕੋਟ ਪਿੰਡ ਸੀ ਸ਼ੇਰੇਕੋਟ ਦੇ ਵੀ ਮਾਨ ਸੀ ਹਾਂਜੀ ਤੇ ਉਹ ਸ਼ੇਰੇਕੋਟ ਉੱਥੇ ਲੋਕ ਇਕੱਠੇ ਹੋ ਗਿਆ ਵੀ ਇਹਦੇ ਕੋਲ ਆਸਰੇ ਨਾਲ ਵੀ ਬਚ ਜਾਵਾਂਗੇ ਉਹ ਸਮਝਿਆ ਗੁਰਭਜਨ ਸਿੰਘ ਨੇ ਸਮਝਿਆ ਵੀ ਮੈਂ ਵੀ ਮੈਨੂੰ ਮਾਰਨਗੇ ਬੰਦੇ ਇਕੱਠੇ ਕਰਕੇ ਉਹ ਨਾਲ ਤੁਰ ਪਿਆ ਲੋਕ ਹੀ ਨਾਲ ਤੁਰ ਪਏ ਉਹ ਸਾਡੇ ਪਿੰਡ ਆ ਕੇ ਨਾ ਉਹਨਾਂ ਦਾ ਪੁਲਿਸ ਨਾਲ ਮੁਕਾਬਲਾ ਹੋ ਗਿਆ ਅੱਛਾ ਉਹ ਉਹ ਮੁਕਾਬਲਾ ਐਸਾ ਉਹਨਾਂ ਗੋਲੀਆਂ ਛੱਡ ਦਿੱਤੀਆਂ ਲੋਕ ਅੱਧੇ 'ਤੇ ਭੱਜ ਗਏ ਮੱਟੂ ਭੱਜ ਕੇ ਸੀ ਪਿੰਡ ਪਾਣੋ ਕੇ ਉੱਧਰ ਅਤੇ ਅੱਧੇ ਉੱਧਰ ਭੱਜ ਗਏ ਉੱਥੇ ਖੂਹ ਸੀ
वो लड़कियां ने छाला मार मार के जान दी, कई ने जवान तियां भैनों वढ़ के उत्थे सुट दिता। मैं खूह वेख के आया हूँ जाके जदों श्रीकोट वाले जी बहुत तकड़े सके भी। हाँ बहुत थोड़े इन्हें को उस वेले जीपां वगैरह सीगियां इन्हों का शिमले भी मेरे ख्याल रेंदे सी। असी जदों वो जेडे अद्धे मटू पाणो कहल गए सन वह चले गए, पाणो कह जो जैलदार से मुसलमान से गुलाम कौसो के नाम से उस आख्या मैं तुहानू कैंप छड़ के आवांगा। वो फिर नाल उन्होंने आया घोड़ी से चढ़ के नाल दनाली बंदूक तो लैके जदों आया तो राह च मुसलमान बड़ा मुका उन्होंने आख्या तू क्यों इन्हों काफर लैके जाना पाया बड़ा, लेकिन वो लैके अपड़ गया उत्थे उन्होंने छड़ के। और अफसोस की गल हुई भी जो वापस गया मुसलमानों ने उन्होंने मार दिता। अच्छा ये गल तुम बाद च पता लगी बाद दूजे दिन ही पता लग गया कैंप भी वह मारिया गया। की नाम से जी उन्होंने? गुलाम गौस। लो जी सलाम है जी उन्होंने, एक बढ़िया इंसान। हाँ क्या बात है। ये गुलाम गौस के पिता सन करमदास, वह तो मेरे दादा जी का वह आपे भरावान सन। तो मेरे पिता जी ने भर्ती पुलिस उन्हें करमदास ने कराया से जैल जैलदार साढ़े उन्होंने इस तरह के संबंध सन। साढ़े नाल ही पिंड से माइया, माइया पिंड वो साडा हंदरावान का से सारे मुसलमान सन है हंदराज सन जी जी जी। हाँ इस गल करके प्यार करते होने तुम एको गोत आ। हाँ असी तो ਵਿਆਹ ਸ਼ਾਦੀਆਂ 'ਤੇ ਅਸੀਂ ਕੱਚੀ ਰਸਤਾ ਇੱਕ ਦੂਜੇ ਨੂੰ ਲੈ ਦੇ ਲੈਂਦੇ, ਵਿਆਹ 'ਤੇ ਜਾਂਦੇ ਜ਼ਰੂਰ ਸਨ। ਉਹਨਾਂ ਦੇ ਕੋਈ ਨਾਂ ਯਾਦ ਆ ਹੰਜਰਾਵਾਂ ਮੁਸਲਮਾਨ ਸੀ ਜਿਹੜੇ? ਇੱਕ ਤਾਂ ਨਾਂ ਤਾਂ ਗੁਲਾਮ ਗੁਲਾਮ ਕਰਕੇ ਉਹਨਾਂ ਜਿਹੜਾ ਵੱਡਾ ਸੀ ਨਾ, ਮੈਂ ਤਾਂ ਛੋਟਾ ਮਤਲਬ ਅਣਜਾਣਿਆਂ ਵਰਗਾ ਹੀ ਸਾਂ। ਗੁਲਾਮ ਸੀ ਉਹ 10-15 ਦਿਨ ਸਾਡੇ ਕੋਲ ਪਹਿਲਾਂ ਆਇਆ, ਉਹਨਾਂ ਕੋਲੋਂ ਅਸਾਂ ਜ਼ਮੀਨ 8 ਕਿੱਲੇ ਮੁੱਲ ਲਈ ਸੀ। ਅਤੇ ਉਹ ਆਖਣ ਲੱਗਾ ਵੀ ਤੁਸੀਂ ਤੁਰ ਜਾਣਾ, ਉਹਨਾਂ ਨੂੰ ਪਤਾ ਲੱਗ ਗਿਆ ਨਾ ਮੁਸਲਮਾਨਾਂ ਵੀ ਇੰਨਾ ਰਹਿਣਾ, ਤੁਸੀਂ ਤੁਰ ਜਾਣਾ ਅਤੇ ਇਸ ਤਰ੍ਹਾਂ ਕਰੋ ਵੀ ਤੁਹਾਡਾ ਗੁਰੂ ਸਾਹਿਬ ਉੱਥੇ ਮੁਰੱਬੇ ਲੈਂਦੇ ਨੇ ਪਏ, ਅਤੇ ਤੁਸੀਂ ਪੈਸੇ ਲੈ ਜਾਓ ਸਾਡੇ ਕੋਲੋਂ ਅਤੇ ਜ਼ਮੀਨ ਸਾਨੂੰ, ਸਾਡੀ ਜ਼ਮੀਨ ਸਾਡੇ ਕੋਲ ਰਹਿ ਜਾਏਗੀ, ਪੈਸੇ ਲੈ ਜਾਓ। ਅਤੇ ਉਹ ਸਾਡਾ ਦਾਦਾ ਜਿਹਨੇ ਉਹ ਮੁਰੱਬੇ ਤੋਂ ਨਾਂਹ ਕੀਤੀ ਸੀ ਨਾ ਬਾਪੂ ਤਖਤ ਸਿੰਘ, ਉਹ ਆਖਣ ਲੱਗਾ ਮੈਂ ਬੈ ਦੇ ਉੱਤੇ ਦਸਤ ਨਹੀਂ ਕਰਨੇ ਭਾਵੇਂ ਕਿ ਉਹ ਨਹੀਂ ਕੀਤੀ, ਉਹ ਫਿਰ ਸਾਡੀ ਤਾਂ ਰਹਿ ਜਾਣੀ ਅਤੇ ਸਾਡੀ ਜ਼ਮੀਨ ਵਾਹਵਾ ਬਣ ਜਾਣੀ ਸੀ। ਠੀਕ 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 ਅਤੇ ਫਿਰ ਤੁਸੀਂ ਜਦੋਂ ਪਿੰਡੋਂ ਤੁਰੇ ਫਿਰ ਕਿੰਨੇ ਕੁ ਔਖੇ ਹੋ ਕੇ ਕੈਂਪ ਤੱਕ ਪਹੁੰਚੇ ਜੀ? ਮੈਨੂੰ ਤਾਂ ਇੰਨਾ ਪਤਾ, ਮੈਂ ਜਦੋਂ ਆਇਆ ਨਾ ਸਾਡੇ ਪਿੰਡ ਲਾਈਨ ਅਤੇ ਸੜਕ ਕੱਚੀ ਜਾਂਦੀ ਸੀ, ਉੱਥੇ ਖਲੋ ਕੇ ਮੈਂ ਆਪਣਾ ਪਿੰਡ ਵੇਖਿਆ ਜਦੋਂ, ਅਤੇ ਉਦੋਂ ਅਸਲੀ ਸਾਨੂੰ ਇਹ ਨਹੀਂ ਸੀ ਪਤਾ ਵੀ ਅਸਾਂ ਮੁੜ ਕੇ ਆਉਣਾ ਹੀ ਨਹੀਂ, ਸਾਨੂੰ ਇਹ ਸੀ ਵੀ 5-7 ਦਿਨ ਉੱਥੇ ਰਹਿ ਕੇ ਆ ਜਾਣਾ। ਬੂੜਾ ਤੇਲੀ 'ਚ ਉਹਨੂੰ ਮੱਝਾਂ ਸਮਾਈਆਂ ਮੇਰੇ ਪਿਤਾ ਜੀ ਨੇ, ਆਖਣ ਗਿਆ ਬੂਰੀ ਮੱਝ ਇਹਦਾ ਇਹਦਾ ਅੰਦਰ ਵੜੇਵੇ ਵੀ ਪਾਇਆ ਨੇ, ਸਾਰਾ ਕੁਝ ਪਿਆ ਅਤੇ ਇਹਦੀ ਖੁਰਾਕ ਨਾ ਘੱਟ, ਦੁੱਧ ਬੜਾ ਦਿੰਦੀ ਹੈ ਅਤੇ ਦੁੱਧ ਨਾ ਘਟੇ ਮੇਰੇ ਆਉਂਦਿਆਂ ਨੂੰ।